PDFA जो एक एहजी ऑर्गेनाइजेशन जो कि हमेशा ही किसानों लिए आवाज़ चुकदी आई है। PDFA वालों हमेशा तो किसानों के फायदे लिए उपराले किए जाते हैं। बीते दिन PDFA वालों मिति 24 अगस्त में वेरका मिल्क प्लांट लुधियाना विखे दुध अंदोलन होया, जिस विच PDFA वालों सरकार को यह मांग की गई कि सरकार अपना किया वादा पूरा करे, 35 रुपये प्रति किलो फैट रेट में वाधा करे। दुध उत्पादक नहीं बचाऊंगे तो दुध कित्थों लियाऊंगे, नो डेयरी फार्मरस नो मिल्क। इस मौके दूरों दूरों किसान वीर पहुंचे जिन्होंने इस अंदोलन में हिस्सा लिया। साई टीम ने PDFA के प्रेजिडेंट सर गलबात की जिन्होंने सानू इस अंदोलन बारे विस्थार नाल जानकारी दी। आओ नज़र मारते हाँ इस दियां झलकियां ते। जिन्ना चिर तक तुम्हें बीमारी नोटिफाई नहीं करते, जिन्ना चिर तक इन महामारी नहीं लगाते, उन्ना चिर तक मुआवजा नहीं मिल सकता। सरकार को साड़ी वड्डी मंग आ एक जी कानून होगी कि इन नोटिफाई करो तो जोड़े किसान के जानवर मरे उन्होंने मुआवजा दो, क्योंकि प्रभु जिन्ने जानवर इन्होंने को जोड़े कहते 4000-7000 असी जितने प्रेस कॉन्फ्रेंस की थी इन्होंने असं दसा जी 107 पिंडा के 4000 पशु मर गया वा, एक एक तहसील के बच्चे इन्ना पशु मर चुके वा, सारे स्टेट के कहते इन्ना पशु मर गया। आप तुरो जी इतने नाल लगते पिंड इतने मेरे को अपने फार्मर खड़े मित्र उन्होंने को 200 गावं वो जो 42 गाइया मर गई और 15 गाइया अबॉर्शन कर गई बच्चा सट गई तो उन्हें 20 गाइया बीमार खड़िया मन उन्होंने 1 करोड़ का घाटा वा फार्म वाले का। इस तरीके पिंड देखो चौंकी मोहन पिंड 100 गां मर गई है, सिद्धवा कला 100 गां मर गई है, कुकूंगड़ी 100 गां मर गई, नेड़े नेड़े पिंड कहता दसदा पब्बिया 55 गाइया मर गई, किसी भी पिंड की 30-25 गाइया तो घट नहीं हैगी। हूँ ही मेरे एक साढ़े परिवार तो वीर थी उन्होंने सद्या वा ADC ने जी अगर शिकायत कर दी कि तुम्हें गाइया हड्डा रोड़ी के सैट दिखती हैं तो हड्डा रोड़ी यू दबो तो उस शिकायत कर दी ADC ने सद्या भी दबिया क्यों नहीं क्योंकि यह काम पंचायत का वा हम बंदे की एक तो गाइया मर गया परेशान हम वो भी उन्होंने सद्या मैं क्या उन्होंने दस दी ADC भी 10-18 दी वो पूरे महीना लाइनिया पै जाए सू मैं उन्होंने भेजा मैं क्या जाके दस गए जी सानू जो सानू अपने हक आओ ये लड़के ही लेने पैने हक किसान की है किसान भी है पक्का वा कि वैसे कुछ नहीं मिलता उन्होंने हमेशा अपने हक लड़के लेने पैदे आ जिस तरीके आप बैठे हाँ किसान साहब से सारी यूनियन जिस तरीके बैठी आ अपने स्टेट यूनियन होर यूनियन आया जो साथ दिता वा सारे ने इस तरीके का भरावो आप बना के रखना वो तो वे कट रखिए उस बाद जो जंग जित गए जेडे 5 रुपये किमें लेने वो तैयारी है जी सू मिलावटखोरी से रोक लाने पैनी है मिलावटखोरी से रोक भी आप ही लावे होर किसी को नहीं लगनी हैगी क्योंकि सरकार ने महीने बंदे होया हेल्थ डिपार्टमेंट से हेल्थ डिपार्टमेंट ने हरेक दुकान तो 500 रुपया 2000 रुपया महीना बनया हो जो उन्होंने सैंपल पास करवाना तो अज तो पिछले 20-25 साल तो चलता वा 5000 हम हो गए 25000 जो उस सैंपल फेल करवाना चलता वा 25000 रुपया काम लीकों के सारे जथेबंदियों रल के असी इन्हें हलवाइया को भी जावे जो पनीर नगरी बनाते उन्होंने को भी जावे असी अपने जिन्हें किसान भरा भी पिंड बेनती करता कि एवं ना कि रेडीमेड कह दिया करो जो ब्याह के सदते हो ना 50-50 लाख रुपया ब्याह से डाल दें 20-20 लाख रुपये नॉर्मल करना उसे कैटरिंग वाले को कह दें लिया भी तू आ समान का हल कर ली वो कहता यार पनीर बाहर तो आप जी आप दुद्ध लेके बनावा घर ब्याह करते होंगे जी आप बड़ी निगरानी करते जी कोई माड़ी चीज़ ना खाती जाए हम तो कहें जी चलो निपड़िया काम जो मर्जी आ किसी का पेट खराब होगा कोई बीमार हो सा ब्याह निपट गया उस तो बाद साड़ी बल्ले बल्ले होगी इस करके ये प्रभु लड़ाई आप एजुकेशन तो बाद ये भी लड़ती हैं अपन नकली दुध पनीर इन चीज़ों खिलाफ भी सारे लड़ के लड़ा किसान यूनियन सारे लड़ के आप मुद्दा भी चुका है पर यह आप हक आप लड़ के मेहनत कर लड़ लेने पैने मेरी फिर ट्राली वाले बेनती है
ਵੀ ਇੱਥੇ ਆ ਕੇ ਬੈਠਣਾ ਤੁਸੀਂ 4 ਵਜੇ ਤੱਕ, ਬਾਅਦ ਵਿੱਚ ਮੈਂ ਤਾਂ ਛਾਂ ਗੱਡੀ ਚੱਲੋ, ਕਿਸੇ ਨੇ ਕੁਛ ਨਹੀਂ ਕਹਿਣਾ, ਨਹੀਂ ਤਾਂ ਤੁਹਾਨੂੰ ਆ ਕੇ ਸਾਰੇ ਜਣੇ ਕਹਿਣਗੇ ਯਾਰ ਆਹ ਕੰਮ ਨਾ ਕਰੋ। ਅਤੇ ਤੁਸੀਂ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਮੇਰੀ ਉਹਨਾਂ ਨੂੰ ਬੇਨਤੀ ਆ ਵੀ ਯਾਰ ਹੁਣ ਇਹ ਤੁਹਾਡੇ ਲਈ ਸਾਰਿਆਂ ਲਈ ਆਏ ਆ, ਚਾਹੇ 2 ਕਿਲੋ ਦੁੱਧ ਪੈਦਾ ਕਰਦਾ ਆ ਕੇ ਵੇਖੋ, ਲੜਾਈ ਬਹੁਤ ਵੱਡੀ ਆ, ਇਹ ਕੱਲ੍ਹ ਨੂੰ ਜਿੱਤੀ ਜਾ ਸਕਦੀ ਆ। ਮੈਨੂੰ ਪੂਰੀ ਉਮੀਦ ਆ ਵੀ ਕੱਲ੍ਹ ਨੂੰ ਇਹ ਲੜਾਈ ਜਿੱਤੀ ਜਾਊਗੀ, ਪਰ ਕੱਲ੍ਹ ਨੂੰ ਇਹਨੂੰ ਵੱਡਾ ਕੰਮ ਖਾਵੇ ਤਾਂ ਜੇ ਨਹੀਂ ਇਹ ਆਪਣੀ ਮੰਗ ਮੰਨਦੇ ਅਤੇ ਇਹਨਾਂ ਨੇ ਆਪਣੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਫਿਰ ਆਪਾਂ ਇਹਨਾਂ ਨੂੰ ਦੇਖਾਂਗੇ, ਫਿਰ ਆਪਣੀ ਲੜਾਈ ਇਹਨਾਂ ਨਾਲ ਕਰਨੀ ਹੋਊਗੀ। ਉਹਦੇ ਦਿਨ ਤੱਕ ਦਿਲ ਕਾ ਮਰਕ ਬਣਾਉਣਾ, ਬਾਜ਼ੀ ਰੱਖਣਾ, ਤੋਂ ਕੁਝ ਗੱਡੀਆਂ ਕਰ ਕੇ ਜਗ੍ਹਾ 'ਤੇ ਪਾਰ ਹੋਈਆਂ। ਇੱਕ ਵਾਰੀ ਮੈਂ ਨਾਮ ਬੋਲਦਾ, ਨੰਬਰ 3011-12-10 ਕੱਢੀ ਹੈ। ਰਾਸ਼ਨ ਬੰਨ ਕੇ ਆਏ ਖਾਲੀ ਹੱਥ ਨਾ ਜਾਵਾਂਗੇ, ਤੂੰ ਆਖਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ, ਤੂੰ ਆਖਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ। ਮੰਨ ਲੈ ਮਤਾ ਇਹ ਅਨੰਦਪੁਰ ਦਾ, ਮਸਲੇ ਹੱਲ ਹੋ ਜਾਣੇ ਨੇ, ਭਿੰਡਰਾਂ ਵਾਲੇ ਸੰਤਾਂ ਦੇ ਬੋਲ ਅਟਲ ਹੋ ਜਾਣੇ ਨੇ, ਤੂੰ ਜਨਰਲ ਵੈਦਿਆ ਭੇਜੇਗੀ, ਸੁੱਖਾ ਜਿੰਦਾ ਬਣ ਆਵਾਂਗੇ, ਤੂੰ ਆਖਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ। ਸਬਰ ਕਿਸਾਨੀ ਧਰਨੇ ਵਿੱਚ ਤੂੰ ਸਾਡਾ ਪਰਖ ਕੇ ਦੇਖ ਲਿਆ, ਲਾਰੇ ਲੱਪੇ ਲਾਉਣ ਦਾ ਹਟਕੰਡਾ ਤੈਂ ਫਿਰ ਵਰਤ ਕੇ ਦੇਖ ਲਿਆ, ਕਿਸਾਨ ਮਜ਼ਦੂਰ ਏਕਤਾ ਦੇ ਗੱਜ ਗੱਜ ਕੇ ਨਾਰੇ ਲਾਵਾਂਗੇ, ਬੋਲੇ ਸੋਨੇ ਹਾਲ ਦੇ ਫਿਰ ਜੈਕਾਰੇ ਲਾਵਾਂਗੇ, ਤੂੰ ਆਖਿਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ, ਤੂੰ ਆਖਿਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ। ਦੁੱਧ ਉਤਪਾਦਕਾਂ ਨਾਲ ਤੂੰ ਸਰਕਾਰੇ ਜ਼ਬਰ ਜ਼ੋਰ ਕਰਦੀ ਹੈ, ਜੋਹਰੇ ਆਖੇ ਤੂੰ ਆਪ ਭੜੇ ਅੰਜਾਮ ਤੋਂ ਡਰਦੀ ਹੈ, ਜੋ ਮਰਜ਼ੀ ਹੋਵੇ ਸਾਡੀਆਂ ਮੰਗਾਂ ਮੰਗਵਾ ਕੇ ਜਾਵਾਂਗੇ, ਤੂੰ ਆਖਿਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ, ਤੂੰ ਆਖਿਰ ਕਿੰਨੇ ਮਾਰੇਗੀ, ਅਸੀਂ ਦੁੱਗਣੇ ਹੋ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਨੇ ਪਹਿਲਾਂ ਕਿਸਾਨਾਂ ਨੂੰ ਇੱਕ ਲਾਮਬੰਦ ਕੀਤਾ ਔਰ ਉਹਨਾਂ ਨੂੰ ਜ਼ਿੰਦਗੀ ਦਿੱਤੀ ਇੱਕ, ਜਿਹੜੇ ਲੋਕ PDF ਨਾਲ ਜੁੜ ਗਏ ਉਹ ਸਰੇੜ ਆਪਦੇ ਨੂੰ ਸਮਝਦੇ ਆ, ਔਰ ਉਹਨਾਂ ਨੇ ਬਹੁਤ ਤਰੱਕੀ ਕੀਤੀ ਆਪਣੇ ਟਨਿਓਰਾਂ ਦੇ ਵਿੱਚ, ਔਰ ਅੱਜ ਫਿਰ ਜਿਹੜਾ ਹੈਗਾ ਸੰਘਰਸ਼ ਦਾ ਮੌਕਾ ਆਇਆ ਤਾਂ PDF ਖੜ੍ਹੀ ਹੈਗੀ ਆ ਪੂਰੀ ਅਟੈਕ ਦੇ ਨਾਲ, ਮਿਹਨਤ ਦੇ ਨਾਲ। ਕੀ ਕਹਿਣਾ ਚਾਹੋਗੇ ਕਿ ਅੱਜ ਦਾ ਜਿਹੜਾ ਇਕੱਠ ਆ ਉਹ ਸ਼ੋਅ ਕਰ ਰਿਹਾ ਕਿ ਦੂਰੋਂ ਦੂਰੋਂ ਲੋਕ ਜਿਹੜੇ ਹੈਗੇ ਸਾਰੇ ਆ ਰਹੇ ਨੇ, ਔਰ ਹਰੇਕ ਬੰਦਾ ਆਮ ਬੰਦੇ ਵੀ ਜਿਹੜੇ ਸੰਘਰਸ਼ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਜਦੋਂ PDF ਨੇ ਦੁੱਧ ਉਤਪਾਦਕਾਂ ਨੂੰ ਡੇਅਰੀ ਫਾਰਮਿੰਗ ਲਈ ਕੰਮ ਕੀਤਾ, ਨਵੇਂ ਨਵੇਂ ਡੇਅਰੀ ਫਾਰਮ ਬਣਾਏ, ਦੁੱਧ ਉਤਪਾਦਕ ਛੋਟੇ ਵੱਡੇ ਦੀ ਨੁਮਾਇੰਦਗੀ ਕਰਦੀ ਹੈ PDF, ਚਾਹੇ 2 ਕਿਲੋ ਪੈਦਾ ਕਰਦਾ ਚਾਹੇ 2000 ਕਿਲੋ ਪੈਦਾ ਕਰਦਾ, ਇਸ ਕਰਕੇ ਇੱਕੋ ਜਥੇਬੰਦੀ ਜਿਹੜੀ ਦੁੱਧ ਉਤਪਾਦਕ ਨੁਮਾਇੰਦਗੀ ਕਰਦੀ, ਬਾਕੀ ਸਾਡੀ ਸਹਿਯੋਗੀ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਉਹਨਾਂ ਦਾ ਵੀ ਸੇਮ ਇਹੀ, ਉਹਨਾਂ ਦਾ ਵੀ ਇਹੀ ਕੰਮ ਹੈ, ਪਰ ਸਾਡਾ ਫਰਜ਼ ਬਣਦਾ ਹੁੰਦਾ ਦੁੱਧ ਉਤਪਾਦਕ ਨਾਲ ਕਦੇ ਵੀ ਕੋਈ ਧੱਕਾ ਹੁੰਦਾ ਜਾਂ ਉਹਨਾਂ ਦੀ ਕੋਈ ਵੀ ਜਿਹੜੀ ਉਹਨਾਂ ਦੇ ਹੱਕਾਂ ਦੀ ਗੱਲ ਕਰਨੀ ਹੈ ਤਾਂ ਸਾਡਾ ਪਹਿਲਾਂ ਫਰਜ਼ ਬਣਦਾ, ਅਸੀਂ ਉਹਦਾ ਪੂਰੀ ਕੋਸ਼ਿਸ਼ ਕਰਦੇ ਹਾਂ ਵੀ, ਕਿਉਂਕਿ ਸਾਡਾ ਵੀ ਉਹੀ ਧੰਦਾ ਵਾ। ਅਸੀਂ ਜਦੋਂ ਹੁਣ ਪਿਛਲੇ 4 ਸਾਲ ਤੋਂ ਦੁੱਧ ਦੇ ਰੇਟ ਨਹੀਂ ਵਧੇ ਅਤੇ ਕਰੋਨਾ ਦੇ ਵਿੱਚ ਵੀ ਬਿਲਕੁਲ 2 ਸਾਲ ਕੋਈ ਰੇਟ ਨਹੀਂ ਵਧਿਆ, ਫੀਡ ਦੇ ਰੇਟ ਆਲਮੋਸਟ ਡਬਲ ਹੋ ਗਏ, ਸਾਡੀ ਕੋਸਟ ਆਫ ਪ੍ਰੋਡਕਸ਼ਨ ਡਬਲ ਹੋ ਗਈ ਆ, ਦੁੱਧ ਦੇ ਰੇਟ ਵਧੇ ਨਹੀਂ। ਹੁਣ ਕੋਈ ਵੀ ਧੰਦਾ ਇਹੋ ਜਿਹਾ ਨਹੀਂ ਗਾ ਵੀ ਜਿਹੜੀ ਚੀਜ਼ ਪ੍ਰੋਡਿਊਸਰ ਕੋਈ ਚੀਜ਼ ਪ੍ਰੋਡਿਊਸ ਕਰਦਾ, ਮੰਨ ਲਓ 40 ਰੁਪਏ ਦੀ ਪ੍ਰੋਡਿਊਸ ਕਰਦਾ ਤਾਂ 35 ਰੁਪਏ ਦੀ ਵੇਚੂਗਾ, ਜੇ 50 ਦੀ ਪ੍ਰੋਡਿਊਸ ਕਰਦਾ 45 ਦੀ ਦੇ ਦੂਗਾ,
ਕਦੇ ਸੁਣਿਆ ਕਦੇ ਤੁਸੀਂ ਕਿਸੇ ਫੈਕਟਰੀ ਦੇ ਵਿੱਚ ਕੋਈ ਪੁਰਜਾ ਬਣਦਾ 100 ਰੁਪਏ ਦਾ ਤੇ ਉਹ ਕਿਸੇ ਨੇ 95 ਦਾ ਦਿੱਤਾ ਹੋਵੇ ਜਾਂ ਕਿਸੇ ਦੁਕਾਨਦਾਰ ਨੇ 100 ਰੁਪਏ ਦੀ ਚੀਜ਼ ਲਿਆ ਕੇ 90 ਦੀ ਦਿੱਤੀ ਹੋਵੇ। ਇੱਕੋ ਕਿਸਾਨ ਆ ਜਿਹੜਾ ਆਪਣੇ ਘਾਟਾ ਪਿਛਲੇ ਕਰੋਨਾ ਦੇ ਵਿੱਚ ਵੀ ਸਹਿ ਤੇ ਪਿਛਲੇ 3-4 ਸਾਲ ਤੋਂ ਸਹਿ ਰਿਹਾ। ਅਸੀਂ ਉਸੇ ਮੰਗ ਨੂੰ ਲੈ ਕੇ 21 ਮਈ ਨੂੰ ਧਰਨਾ ਲਾਇਆ ਸੀਗਾ। ਉਦੋਂ ਸਰਕਾਰ ਨੇ 55 ਰੁਪਏ ਕਿਲੋ ਫੈਟ ਐਲਾਨ ਕਰਤਾ, 20 ਦੇਤਾ ਅਤੇ 35 ਰੁਪਈਏ ਸਰਕਾਰ ਦੇ ਐਲਾਨ ਨੇ ਐਲਾਨ ਕੀਤਾ, ਵਿਧਾਨ ਸਭਾ 'ਚ ਵੀ ਐਲਾਨ ਕੀਤਾ, ਉਹ ਨਹੀਂ ਦਿੱਤੇ। ਉਹ ਲੈਣ ਆਏ ਉਹ ਸਾਡਾ ਹੱਕ ਆ। ਦੁੱਧ ਦੇ ਰੇਟ ਤਾਂ ਹੋਰ ਵੀ ਵਧਣੇ ਆ, ਵਧਣੇ ਚਾਹੀਦੇ ਆ, ਪਰ ਇਹ ਹੱਕ ਆ ਜਿਹੜਾ ਪਹਿਲਾਂ ਇਹ ਲੈ ਲਈਏ ਕਿ ਦੁੱਧ ਦੇ ਰੇਟ ਤਾਂ ਅੱਗੇ ਜਾ ਕੇ ਵਧਣਗੇ ਹੀ, ਕਿਉਂਕਿ ਦੁੱਧ ਹੈ ਹੀ ਨਹੀਂ ਗਾ। ਲੰਪੀ ਸਕਨ ਡਿਜ਼ੀਜ਼ ਨੇ ਇੰਨੇ ਕੁ ਜਾਨਵਰ ਮਾਰਤੇ ਆ ਵੀ ਦੁੱਧ ਦੀ 20-25% ਸ਼ੋਰਟੇਜ ਆਉਣੀ ਹੀ ਆਉਣੀ ਹੈ। ਸਰ ਜਿਸ ਤਰੀਕੇ ਦੇ ਨਾਲ ਐਡੀ ਨਾਮਰਾਦ ਬਿਮਾਰੀ ਜਿਹੜੀ ਲੈਪੀ ਸਕਨ ਦੀ ਜਿਹਦੇ ਵਿੱਚ ਪਸ਼ੂ ਜਿਹੜੇ ਨੁਕਸਾਨੇ ਜਾ ਰਹੇ ਨੇ ਔਰ ਲੋਕਾਂ ਨੂੰ ਟੈਕਨੀਕ ਵੀ ਨਹੀਂ, ਵਿਚਾਰੇ ਕੀ ਕਰਨ। ਕਿਸਾਨ ਜਦੋਂ ਪਸ਼ੂ ਮਰ ਜਾਂਦਾ ਉਹਨਾਂ ਦੇ ਦਿਮਾਗ 'ਚ ਨਹੀਂ ਵੀ ਅਸੀਂ ਤਾਂ ਫੋਟੋ ਖਿੱਚੀਏ ਕਿਸੇ ਨੂੰ ਬੁਲਾਈਏ, ਔਰ ਉਹ ਸਾਰੇ ਜਿਹੜੇ ਮੁਆਵਜ਼ੇ ਹੈਗੇ ਸਰਕਾਰ ਤੋਂ ਜਿਹੜੇ ਹੈਗੇ ਆ ਉਹ PDF ਤਾਂ ਹੈਲਪ ਕਰੂਗੀ ਕਰੂਗੀ। ਦੇਖੋ ਵਿਚਾਰੇ ਕਈ ਇਹੋ ਜਿਹੇ ਕਿਸਾਨ ਜੀ ਜਿਨ੍ਹਾਂ ਕੋਲ 3-4 ਪਸ਼ੂ ਸੀ ਸਾਰੇ ਮਰ ਗਏ, ਜਾ ਕੇ ਦੇਖੋ 5 ਸੀ ਉਹਦੇ 3 ਮਰ ਗਏ, ਨਹੀਂ ਤਾਂ ਹਰੇਕ ਡੇਰੀ ਫਾਰਮਰ ਜਿਹਦੇ ਕੋਲ 50 ਗਾਈਆਂ ਵੀ ਰੱਖੀਆਂ ਉਹਦੀ 8-9 ਮਰ ਗਈਆਂ, ਠੀਕ ਹੈ ਜੀ। ਇਹੋ ਜਿਹੇ ਫਾਰਮਰ ਵੀ ਹੈ ਜਿਨ੍ਹਾਂ ਦੀ 40-40 ਵੀ ਮਰ ਗਈਆਂ। ਇਸ ਕਰਕੇ ਬਹੁਤ ਵੱਡਾ ਨੁਕਸਾਨ ਆ ਜੀ ਸਰਕਾਰ ਨੂੰ, ਇਹ ਕੱਲ੍ਹ ਨੂੰ ਸਾਡੀ ਮੰਗ ਆ ਉਹਨਾਂ ਨੂੰ ਵੀ ਇਹਨੂੰ ਨੋਟੀਫਾਈ ਕਰੋ, ਇਹਨੂੰ ਮਹਾਮਾਰੀ ਐਲਾਨੋ। ਜਦੋਂ ਮਹਾਮਾਰੀ ਐਲਾਨੀ ਜਾਊ ਮੁਆਵਜ਼ਾ ਤਾਂ ਹੀ ਦਿੱਤਾ ਜਾਊਗਾ, ਅਤੇ ਮਹਾਮਾਰੀ ਐਲਾਨ ਕੇ ਜਿਹੜੇ ਕਿਸਾਨਾਂ ਦੇ ਪਸ਼ੂ ਮਰੇ ਆ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਊ। ਵੀਰ ਜੀ ਇੱਕ ਐਸੀ ਕਲਾਸ ਜਿਹੜੀ ਹਮੇਸ਼ਾ ਲੋਕਾਂ ਦੇ ਹੱਕਾਂ ਲਈ ਲੜਦੀ ਆ, PDF ਏ ਜਿਹਨੇ ਲੋਕਾਂ ਦੇ ਅੱਖਾਂ 'ਚ ਰੌਣਕ ਲਿਆਂਦੀ ਔਰ ਅੱਜ ਸੰਘਰਸ਼ ਲਈ ਮਜਬੂਰ ਆ, ਕੀ ਕਹਿਣਾ ਚਾਹੋ? ਹਾਂਜੀ, ਸਾਡੇ ਪ੍ਰਧਾਨ ਜੀ ਨੇ ਜਿਸ ਤਰ੍ਹਾਂ ਪਹਿਲਾਂ ਦੱਸਿਆ ਸੀ 3 ਮਹੀਨੇ ਸਰਕਾਰ ਮਤਲਬ ਲਾਰੇ ਲਾ ਰਹੀ ਹੈ ਜੀ, ਸਾਨੂੰ ਇੱਕ ਗੱਲ ਮੰਨੀ ਹੋਈ ਜਿਹਦੇ ਵਿੱਚ 3 ਸਾਡੇ ਮੰਤਰੀ ਸ਼ਾਮਿਲ ਸੀ, ਫਾਈਨਾਂਸ ਮਿਨਿਸਟਰ ਸ਼ਾਮਿਲ ਸੀ, ਫਾਈਨਾਂਸ ਦੇ ਅਧਿਕਾਰੀ ਸ਼ਾਮਿਲ ਸੀ। ਪੂਰੀ ਬਾਰਗੇਨ ਤੋਂ ਬਾਅਦ ਮਤਲਬ ਅਸੀਂ ਇਹਨਾਂ ਤੋਂ 5 ਰੁਪਏ ਪ੍ਰਾਈਸ ਮੰਗ ਰਹੇ ਸੀ ਦੁੱਧ ਦੇ ਵਾਧਾ, ਜਿਸ ਹਿਸਾਬ ਨਾਲ ਸਾਡੀਆਂ ਫੀਡ ਕੋਸਟ ਵਿੱਚ ਵਾਧਾ ਹੋ, ਲੇਕਿਨ ਇਹਨਾਂ ਨੇ 3 ਰੁਪਏ ਦੇ ਵਿੱਚ ਵਾਧਾ ਕਰਨ ਦਾ ਕਿਹਾ ਜੀ। ਉਹਦੇ ਵਿੱਚ 2 ਰੁਪਏ ਸਰਕਾਰ ਨੇ ਦੇਣੇ ਸੀ ਅਤੇ 1 ਰੁਪਇਆ ਵੇਰਕਾ ਨੇ ਦੇਣਾ ਸੀ। ਵੇਰਕਾ ਨੇ ਆਪਦਾ 1 ਰੁਪਇਆ ਸੀ ਉਹ ਲਾਗੂ ਕਰਤਾ ਜੀ, ਜਿਹੜੇ ਸਰਕਾਰ ਨੇ 2 ਰੁਪਈਏ ਦੇਣੇ ਸੀ ਉਹਦੇ ਵਿੱਚ ਪਹਿਲੇ 2 ਮਹੀਨੇ ਦਾ ਸਾਨੂੰ ਨਾਰੇ ਲਾਉਂਦੇ ਰਹੇ ਜੀ ਵੀ ਫੈਲ ਉੱਪਰ ਗਈ ਆ ਜੀ, ਫਾਈਨਾਂਸ ਮਿਨਿਸਟਰ ਸਾਹਿਬ ਦੇ ਸਾਈਨ ਨਹੀਂ ਹੋਏ, ਅੱਜ ਆਉਂਦੇ ਆ ਕੱਲ੍ਹ ਆਉਂਦੇ ਆ, ਲੇਕਿਨ ਪਿਛਲੇ 20-25 ਦਿਨਾਂ ਤੋਂ ਹੀ ਸਾਡੀ ਫੈਲ ਮਤਲਬ ਫੋਨ ਚੱਕਣਾ ਹੀ ਬੰਦ ਕਰਤਾ। ਮਤਲਬ ਉੱਥੋਂ ਇਹਨਾਂ ਦੀ ਬਦਨੀਤੀ ਸਾਨੂੰ ਸਮਝ ਆ ਗਈ ਵੀ ਇਸ ਗੱਲ ਨੂੰ ਟਾਲਣਾ ਚਾਹੁੰਦੇ ਆ। ਉੱਪਰੋਂ ਫਾਰਮਰ ਲੰਪੀ ਸਕਨ ਦੀ ਬਿਮਾਰੀ ਦੇ ਨਾਲ ਤੁਸੀਂ ਸਾਰੇ ਜਾਣਦੇ ਆ ਮਤਲਬ ਕਿੰਨਾ ਨੁਕਸਾਨ ਚੁੱਕਿਆ, ਮਤਲਬ ਮਜ਼ਬੂਰਨ ਸਾਨੂੰ ਇਹ ਕਦਮ ਚੁੱਕਣਾ ਪਿਆ। ਅਸੀਂ ਧਰਨਾ ਜਿਹੜਾ ਸਾਡਾ ਮਤਲਬ ਜਿੰਨਾ ਚਿਰ ਸਾਡੇ ਮੰਗਾਂ ਮੰਨ ਨਹੀਂ ਹੁੰਦੀਆਂ, ਸਾਡੀ ਇੱਕੋ ਇੱਕ ਮੇਨ ਮੰਗ ਆ ਜਿਹੜਾ ਸਰਕਾਰ ਨੇ ਵਾਅਦਾ ਕੀਤਾ ਸੀ ਉਹ ਪੈਸੇ ਸਾਡੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜਿੰਨਾ ਚਿਰ ਨਹੀਂ ਆਉਂਦੇ ਉਹਨਾਂ ਚਿਰ ਧਰਨਾ ਜਾਰੀ ਰਹੂਗਾ। ਜਾਓਗੇ ਅੱਜ ਦਾ ਜਿਹੜਾ ਸੰਘਰਸ਼ ਆ ਜਿਹਦੇ 'ਚ ਆਮ ਕਿਸਾਨ ਜਿਹੜੇ ਹੈਗੇ ਉਹ ਵੀ ਆ ਕੇ ਨਾਲ ਰਲੀ ਜਾਂਦੇ ਆ, ਜਿਹੜਾ ਜਾਂਦਾ ਬੰਦਾ ਉਹਨੂੰ ਵੀ ਲੱਗਦਾ ਵੀ ਨਹੀਂ ਯਾਰ PDF ਦਾ ਬਹੁਤ ਵੱਡਾ ਰੋਲ ਆ ਸੁਸਾਇਟੀ ਦੇ ਲਈ। ਜਿਹੜਾ ਛੋਟਾ ਜ਼ਿਮੀਂਦਾਰ ਹੈ ਨਾ ਉਹਦਾ ਸਭ ਤੋਂ ਮਾਰ ਜਾ ਰਹੀ ਹੈ ਲੰਪੀ ਸਕਨ ਨੇ ਛੋਟੇ ਜ਼ਿਮੀਂਦਾਰ ਨੂੰ ਮਾਰੀ ਹੈ। ਤਕਰੀਬਨ ਕਈਆਂ ਦੇ ਘਰਾਂ ਦੇ 5 ਦੇ 5 ਪਸ਼ੂ ਖਤਮ ਹੋ ਗਏ, ਕਈਆਂ ਦੇ ਹੱਥਾਂ 'ਚ 7 ਖਤਮ ਹੋ ਗਏ। ਇਸ ਕਰਕੇ ਉਹ ਛੋਟਾ ਜ਼ਿਮੀਂਦਾਰ ਨੂੰ ਇਹ ਲੱਗਦਾ ਵੀ ਸਾਡੀ ਜਿਹੜੀ ਲੜਾਈ ਉਹ PDF ਹੀ ਲੜ ਸਕਦੀ ਹੈ, ਵੀ ਦੂਸਰੀਆਂ ਯੂਨੀਅਨਾਂ ਦੇ ਨਾਲ ਰਲ ਕੇ ਅੱਜ ਇੱਕ ਬਹੁਤ ਵਧੀਆ ਮੋਰਚਾ ਚੱਲ ਰਿਹਾ। ਵੱਖ ਵੱਖ ਪਿੰਡਾਂ ਦੇ ਵੱਖ ਵੱਖ ਜ਼ਿਲ੍ਹਿਆਂ ਦੇ ਈਵਨ ਹਰਿਆਣੇ ਦੇ ਕਿਸਾਨ ਜਿਹੜੇ ਉਹ ਵੀ ਆਉਣ ਨੂੰ ਮਤਲਬ ਆਉਣ ਵਾਲੇ ਦਿਨਾਂ ਦੇ ਵਿੱਚ ਮੋਰਚੇ ਲਾਉਣਗੇ। ਬਿਲਕੁਲ ਜੀ, ਤਕਰੀਬਨ ਹਰੇਕ ਫਾਰਮਰ ਨੂੰ ਲੱਗ ਰਿਹਾ ਵੀ PDF ਸਾਡੀ ਲੜਾਈ ਲੜੂਗੀ, ਖਾਸ ਕਰਕੇ ਡੇਅਰੀ ਫਾਰਮਰ ਨੂੰ। ਦੂਜੀਆਂ ਸਟੇਟਾਂ 'ਚ ਵੀ ਜਿਵੇਂ ਹੁਣ ਹਰਿਆਣੇ ਦੇ ਵਿੱਚ ਵੀ ਲੰਪੀ ਸਕਨ ਗਈ ਨੁਕਸਾਨ, ਉੱਥੇ ਵੀ ਹੋਣਾ, ਅਤੇ ਆਲਮੋਸਟ ਪੰਜਾਬ ਦੇ ਵਿੱਚ ਤਾਂ ਤਕਰੀਬਨ 25-30% ਜਿਹੜਾ ਨੋਰਮਲੀ ਹਰ ਇੱਕ ਕਿਸਾਨ ਦਾ ਨੁਕਸਾਨ ਹੋਇਆ ਹੀ ਹੈ। ਉਹਦੀ ਭਰਪਾਈ ਜਾਂ ਉਹਦੇ ਵਿੱਚ ਉੱਭਰਨ ਵਾਸਤੇ ਜਿਹੜਾ ਰੇਟ ਸਰਕਾਰ ਮੁੱਕਰ ਰਹੀ ਸੀ, ਜੇ ਉਹ ਰੇਟ ਮਿਲ ਜਾਵੇ ਤਾਂ ਕੁਛ ਨਾ ਕੁਛ ਜ਼ਿਮੀਂਦਾਰ ਇਸ ਚੀਜ਼ 'ਚੋਂ ਬਾਹਰ ਆ ਸਕਦਾ।